नजमदा ना है पुनिंदा वर्तमान, खिल तुर नहीं सकते पौन रुक नहीं सकते, खुल तुर नहीं सकते पौन रुक नहीं सकते, फिर भी पौन नू खुला ना ख्याल है, फिर भी खुला नू पौन ते इस्तेमाल है। तू कदे भी रुक नहीं सकिया, मेरा आपा कदे भी मेरे तो रुक नहीं सकिया, इसे लिए चानन विच शरेआम सड़कां ते घूमदी रही, तोमतां दीआं अणगिणत पौड़ियां चढ़दी रही। इस गौर रंगी दुनिया दे चौड़े ते भीड़े राहां ते लालसावां ते धोखियां नूं चमकदी, इस गौर रंगी दुनिया दे दो जीबे लफ्ज़ां ते जिथे जिंदगी कबरां ते जाके अपने दंद तिखे करदी है, सब दीआं नज़रां विच रड़कदी, मैं आपे नूं प्यासे मरण तो बचाउण खातर जो मेरा आपा बचा है उस नूं ही पींदी जा रही हाँ, इस तरह अपने आप दे ही नशे नाल जुड़ती जा रही हाँ। जदों तू पहली पौड़ी चढ़िया सी तां घरों दौड़िया सी, जदों दूजी पौड़ी चढ़िया सी तां घर तों दौड़िया सी, जदों तीजी पौड़ी चढ़िया सी तां मेरे तों दौड़िया सी, जदों चौथी पौड़ी चढ़िया सी तां अपने आप तों दौड़िया सी, पंजवीं दे चढ़न दी थावें उतरन लगा ते तू चारे पौड़ियां नूं मोढ़े ते रख दर बदर शहर ब शहर औरत ब औरत कपड़े बदलता रहा, मौसम कदे कदे तेरा हाल दसता है, मैं चुप चाप सुनती रहती हाँ, सोचां दे बस्तर धोती रहती हाँ। मैं बिना गिने मिथे राहां ते कोहां तक तुरदी रही, तैनूं कदे ए भी ना दस्या कि मेरे मौजे किन्ने पीड़े ने ते मेरे पैंडे किन्ने लम्मे, तेरे तुर जाण पिछों मेरे हासे चुप चाप हटे कमीज दीआं तहां वांग बक्से जिहे शरीर विच टिक जांदे रहे, चुप जिंदरे वांग उत्ते बाहर जा लगदी रही, यादां दीआं नेरियां चलदीआं ने, मैं सोच नूं दूरबीन लगा के कमरे तो बाहर निकल पहाड़ियां ते चढ़न लग पैंदी हां। तेरे नाल जिन्ना पहाड़ां ते चढ़ी सी ओ हुण जदों मैं इकली हां तां तिल्ले विच बदल गए ने, बाद रड़े मैदान विच ते मैदान रेगिस्तान विच, मैं बुल्लां नूं संगोड़ अपनी शर्मिंदगी नूं लुकाउंदी ने तैनूं मुस्कुराउंदे जाण दित्ता, हुण जदों तूं जा ही चुका है मैं फेर तूं दूरियां मिलदी हाँ, अपने कदम गिणदी हाँ, नज़र जमीन विच गिणदी रह जाती है। हुण जदों कदे तूं चाण चक आ गया तां तैनूं कदे भी अपने पैरां दे छाले नहीं दिखावांगी, तेरे तो हमेशा अथरुआं दे सरोवर लुकावांगी, उस तो पहला ही अपने जख्मां ते सर्जरी करवा लवांगी, शायद तू मेरा हासा देख के इन्नी इन्नी देर दूर नहीं जाया करेगा, शायद ओह अलविदा कहण दा ही समां सी, फुल्लां दे मैदानां विच शायद मैं लोड़ तों वध रोव के जुलूस कढ़िया सी, पर इहो तां इक तरीका सी समुंदर दे किनारे लहरां दी पैर चाल सुनण दा, तेरे पटकदे रत दे पहिए दे मोहरे नाल नाल मेरी सोच तुड़ंदी रही, इंज राहां दी रस्सी कसदी गई, उम्मीदां दी उमर कटदी रही, शायद ओह वक्त अलविदा कहंदा ही। हुण तूं कदे भी मुड़ के ना आवीं, हुण किन्ना मुश्किल है टुटे साहां नाल मुड़के लटकना, रथ ते लटकदी लाल फुलकारी ते कढ़ी मोरनी विच मुड़के जान पाउणा, किन्ना मुश्किल है हुण अपने आप नूं इन्नी सज़ा दे के अपने आप नूं ही माफ करना। जदों मैं तड़फदी हाँ तां मेरा अंदरों बाहरों सारा जहान खेरू खेरू हो जांदा है,
ਉਹਨਾਂ ਕਰੋੜਾਂ ਕਿਰਕਿਆਂ ਵਿੱਚ ਖਿੰਡਿਆ ਮੇਰਾ ਆਪਾ ਫਿਰ ਤੋਂ ਇੱਕ ਹੋਣ ਦੀ ਕੋਸ਼ਿਸ਼ ਕਰਦਾ ਹੈ। ਦਿਲ ਤੇ ਦਿਮਾਗ ਦੋਹਾਂ ਵਿਚਕਾਰ ਅਕਸਰ ਜੁੜ ਜਾਈ ਰਹਿੰਦਾ। ਜਦੋਂ ਦਿਲ ਜਿੱਤਣ ਲੱਗਦਾ ਹੈ ਮੈਂ ਸਾਰੇ ਬੰਧਨ ਪਾਰ ਕਰਕੇ ਨਫ਼ਰਤ ਮੁਹੱਬਤ ਦੁਨੀਆਂ ਧਰਮ ਇਮਾਨ ਸੱਚ ਝੂਠ ਸਭ ਵੱਜ ਵਾੜਾਂ ਟੱਪ ਕੇ ਤੇਰੇ ਕੋਲ ਆਉਂਦੀ ਹਾਂ। ਤੈਨੂੰ ਬਾਹਾਂ ਵਿੱਚ ਇੰਨੀ ਜ਼ੋਰ ਦਾ ਕੁੱਟਦੀ ਹਾਂ ਇੰਨੀ ਜ਼ੋਰ ਦਾ ਕੁੱਟਦੀ ਹਾਂ ਕਿ ਚੁੱਪ ਕੇ ਚੂਰ ਚੂਰ ਹੋ ਜਾਂਦੀ ਹਾਂ। ਉਦੋਂ ਦਿਲ ਜ਼ਾਰ ਜ਼ਾਰ ਰੋਂਦਾ ਹੈ। ਉਸ ਨਿਟਾਲ ਅਵਸਥਾ ਵਿੱਚ ਦਿਮਾਗ ਆਪਣੀ ਤਾਕਤ ਦਿਖਾਉਂਦਾ ਹੋਇਆ ਮੈਨੂੰ ਫਿਰ ਤੋਂ ਮੇਰੇ ਆਕਾਰ ਵਿੱਚ ਮੜਦਾ ਹੈ, ਮੈਨੂੰ ਦਿਲਾਸੇ ਦਿੰਦਾ ਹੈ, ਮੈਨੂੰ ਕਾਲੇ ਸੰਗਮਰਮਰ ਵਿੱਚ ਘੜਦਾ ਹੈ। ਉਦੋਂ ਮੈਂ ਤੇਰੇ ਤੋਂ ਕਈ ਜਹਾਨ ਦੂਰ ਚਲੀ ਜਾਂਦੀ ਹਾਂ, ਮੈਂ 184 ਪਾਰ ਕਰ ਲੈਂਦੀ ਹਾਂ। ਤੇਰੇ ਅੰਦਰ ਪਲਦੇ ਜਾਨਵਰ ਪੰਛੀ ਗੀਤ ਫੁੱਲ ਸਭ ਬੇਮਾਇਨੇ ਲੱਗਣ ਲੱਗ ਜਾਂਦੇ ਨੇ। ਇਸ ਤਰ੍ਹਾਂ ਮੇਰੀ ਮੈਂ ਤੇ ਤੇਰੀ ਹਉਮੈ ਵਿਚਕਾਰ ਦੋ ਦੇਸਾਂ ਵਾਂਗ ਲੜਾਈ ਵੱਧਦੀ ਰਹਿੰਦੀ ਹੈ। ਇਸ ਤਰ੍ਹਾਂ ਜਿਉਣ ਤੇ ਮਰਨ ਦੀ ਕਹਾਣੀ ਚੱਲਦੀ ਰਹਿੰਦੀ ਹੈ। ਆ ਹੁਣੇ ਹੁਣੇ ਮੈਂ ਚਾਨਣ ਵਿੱਚ ਨਹਾ ਰਹੀ ਸੀ, ਆ ਹੁਣੇ ਹੁਣੇ ਮੈਂ ਨੇਰੀ ਖੱਡ ਵਿੱਚ ਜਾ ਚੁੱਕੀ ਹਾਂ, ਆ ਹੁਣੇ ਹੁਣੇ ਮੈਂ ਸੋਲੇ ਰਚ ਰਹੀ ਸੀ, ਆ ਹੁਣੇ ਹੁਣੇ ਮੈਂ ਪੱਥਰ ਤੇ ਖੇਲਣੇ ਪਾ ਰਹੀ ਹਾਂ, ਆ ਹੁਣੇ ਹੁਣੇ ਮੈਂ ਝਿੰਗਾਂ ਵਿੱਚ ਜਾ ਫਸੀ ਸੀ, ਆ ਹੁਣੇ ਹੁਣੇ ਕੈਕਟਸ ਦਾ ਫੁੱਲ ਬਣ ਗਈ ਹਾਂ, ਆ ਹੁਣੇ ਹੁਣੇ ਮੇਰੀ ਨਿਗਾਹ ਰੇਤੇ ਵਿੱਚ ਜਾ ਤੱਕੀ ਸੀ, ਆ ਹੁਣੇ ਹੁਣੇ ਨਿਗਾਹ ਤੋਂ ਪਰਾਂ ਤੱਕ ਦਾ ਵੀ ਸਭ ਕੁਛ ਦੇਖ ਰਹੀ ਹਾਂ। ਆ ਹੁਣੇ ਹੁਣੇ ਤੂੰ ਇੱਥੇ ਨਾ ਹੁੰਦਾ ਹੋਇਆ ਵੀ ਇੱਥੇ ਸੀ, ਆ ਹੁਣੇ ਹੁਣੇ ਇੱਥੇ ਨਾ ਹੁੰਦਾ ਹੋਇਆ ਵੀ ਇੱਥੇ ਹੈ। ਕੁਝ ਵੀ ਨਾ ਕਿਧਰੇ ਜਾਂਦਾ ਹੈ ਨਾ ਆਉਂਦਾ ਹੈ, ਸਭ ਕੁਝ ਇੱਕ ਨੁਕਤੇ ਦੁਆਲੇ ਘੁੰਮਦਾ ਹੈ, ਯਮ ਰਾਜ ਜਿਸਦਾ ਪਹਿਰੇਦਾਰ ਹੈ। ਤੂੰ ਤਾਂ ਡਾਕਟਰ ਵਾਂਗ ਜ਼ਖਮਾਂ ਨੂੰ ਟਾਂਕੇ ਲਗਾਉਣ ਜਾਣਦਾ ਹੈ, ਅਕਲ ਤਾਂ ਚਮੜੀ ਤੱਕ ਉਦੇੜ ਦਿੰਦੀ ਹੈ, ਮਾਸ ਵੀ ਖਾ ਜਾਂਦੀ ਹੈ, ਮੇਰੀਆਂ ਹੱਡੀਆਂ ਦਾ ਹੁਣ ਕੀ ਬਣਦਾ। ਮੈਨੂੰ ਸ਼ਿਵਜੀ ਬਹੁਤ ਯਾਦ ਆਉਂਦੇ ਨੇ। ਮੈਂ ਮੌਤ ਦਾ ਗੀਤ ਨਹੀਂ ਗਾਉਂਦੀ, ਮੌਤ ਹੈ ਇਸ ਵੀ ਗਾਉਂਦੀ ਹਾਂ। ਇੱਕ ਸਮਾਂ ਸੀ ਜਦੋਂ ਤੇਰੀ ਗੁਲਾਮ ਸੋਚ ਆਜ਼ਾਦੀ ਦਾ ਗੀਤ ਗਾਉਂਦੀ ਹੁੰਦੀ ਸੀ, ਤੂੰ ਮੋਹ ਦੇ ਪਹੀਏ ਲਤਾੜ ਕੇ ਰਥ ਵਿੱਚ ਚੜਿਆ ਸੀ, ਮੇਰੀ ਤੁੜਨ ਦੀ ਸੋਚ ਨੂੰ ਧੱਕਾ ਦੇ ਕੇ ਤੂੰ ਰਥ ਦਾ ਬੂਹਾ ਭੇੜ ਲਿਆ ਸੀ। ਤੂੰ ਮੈਨੂੰ ਯੁੱਧ ਭੂਮੀ ਵਿੱਚ ਹੀ ਛੱਡ ਗਿਆ, ਉਦੋਂ ਮੈਂ ਆਪਣੇ ਆਪ ਨਾਲ ਹੀ ਤਾਂ ਲੜ ਰਹੀ ਸੀ। ਜਦੋਂ ਨੂੰ ਤੂੰ ਪੱਤਿਆ ਯੁੱਧ ਖਤਮ ਹੋ ਚੁੱਕਿਆ, ਇਸ ਲਈ ਨਹੀਂ ਕਿ ਇੱਕ ਤੁਰਾ ਜਿੱਤਿਆ ਤੇ ਇੱਕ ਹਾਰ ਗਿਆ, ਇਸ ਲਈ ਕਿ ਮੈਂ ਤੇ ਮੈਂ ਅਸੀਂ ਦੋਵੇਂ ਅਮੁਕਤਾ ਤੋਂ ਤੰਗ ਆ ਗਏ ਸੀ ਤੇ ਆਪਣੇ ਅਸੀਮ ਬਲ ਤੋਂ ਛਟਪਟਾ ਰਹੇ। ਜਦੋਂ ਤੂੰ ਪਰਤਿਆ ਤਾਂ ਮੈਂ ਆਪਣੇ ਸਾਂਝੇ ਰੁੱਖ ਹੇਠਾਂ ਨਾ ਮਿਲੀ, ਤੂੰ ਆਪਣੀ ਬੰਸੀ ਭੰਨ ਦਿੱਤੀ, ਤੂੰ ਬਹੁਤ ਰੋਇਆ, ਉਦੋਂ ਕੋਈ ਦਰਸ਼ਨ ਸ਼ਾਸਤਰ ਤੈਨੂੰ ਬਚਾ ਨਾ ਸਕਿਆ, ਦਰਦ ਨਜ਼ਮ ਬਣਨੋਂ ਇਨਕਾਰ ਕਰਦੀ ਰਹੀ, ਤੂੰ ਹਵਾ ਦਾ ਦੇਵਤਾ ਭਰਮਾਂ ਦਾ ਪੌਣਾ ਆਪਣੇ ਹੀ ਤਾਣਿਆਂ ਵਿੱਚ ਉਲਝ ਕੇ ਫਸ ਗਿਆ। ਆਪਣੇ ਸੰਗ ਦੀਆਂ ਗਾਉਂਦੀਆਂ ਨਾੜਾਂ ਨੂੰ ਨਚੋੜਿਆ, ਜਦੋਂ ਨੂੰ ਤੂੰ ਪਰਤਿਆ ਨਾ ਯੁੱਧ ਹੀ ਚੱਲ ਰਿਹਾ ਸੀ ਨਾ ਮੈਂ ਹੀ ਰਹੀ। ਉਦੋਂ ਤੋਂ ਉਸ ਰੁੱਖ ਤੇ ਕਦੇ ਫੁੱਲ ਨਹੀਂ ਲੱਗੇ, ਉਸ ਰੁੱਖ ਤੇ ਤਾਂ ਹੁਣ ਪੰਛੀ ਵੀ ਨਹੀਂ ਬੈਠ ਸਕਦੇ, ਸ਼ਾਇਦ ਉਹਨਾਂ ਨੇ ਆਪਾਂ ਨੂੰ ਵਿਛੜਦੇ ਦੇਖਿਆ। ਹੁਣ ਜੇ ਕਦੇ ਚਾਨਚੱਕ ਆਪਾਂ ਮਿਲ ਪਏ ਤਾਂ ਕਿੰਨੀ ਦੇਰ ਲਈ ਇਕੱਠੇ ਹੋਵਾਂਗੇ ਪਤਾ, ਐਤਕੀ ਜਦੋਂ ਮਿਲਿਆ ਤਾਂ ਘੜੀਆਂ ਘੰਟੇ ਵਕਤ ਸਭ ਕੁਝ ਪਿੱਛੇ ਛੱਡਾਂ, ਜਿਵੇਂ ਦਰਿਆ ਚੱਲਦਾ, ਜਿਵੇਂ ਹਵਾ ਵਗਦੀ ਹੈ, ਜਿਵੇਂ ਮੇਰੀ ਸੋਚ ਚੱਲੀ ਹੈ। ਪਰ ਤੂੰ ਤਾਂ ਜ਼ਿੰਦਗੀ 'ਚ ਬਹੁਤ ਕੰਮ ਕਰਦੇ ਨੇ, ਬਹੁਤ ਸਾਰੀਆਂ ਚੀਜ਼ਾਂ ਛਾਪੀਆਂ ਨੇ, ਬਹੁਤ ਸਾਰੀਆਂ ਕੁਰਸੀਆਂ ਹਟਾਉਣੀਆਂ ਨੇ, ਬਹੁਤ ਸਾਰੀਆਂ ਔਰਤਾਂ ਕਮਾਉਣੀਆਂ ਨੇ। ਜੇ ਤੂੰ ਸਭ ਤੋਂ ਵੱਧ ਪੁਸਤਕਾਂ ਛਾਪ ਲਈਆਂ, ਜੇ ਤੂੰ ਸਭ ਤੋਂ ਵੱਧ ਕੁਰਸੀਆਂ ਹੰਡਾ ਲਈਆਂ, ਜੇ ਤੇਰੀਆਂ ਸਹੇਲੀਆਂ ਦੀ ਸਭ ਤੋਂ ਵੱਧ ਗਿਣਤੀ ਹੋ ਜਾਵੇ ਤਾਂ ਕੀ ਹੋ ਜਾਵੇਗਾ। ਪਰ ਹੁਣ ਜੇ ਤੂੰ ਪਰਤ ਵੀ ਆਵੇ ਤਾਂ ਵੀ ਕੀ ਹੋ ਜਾਵੇ।
ਹੁਣ ਤਾਂ ਜੇ ਮੇਰੇ ਪੈਰਾਂ ਹੇਠ ਸੂਲਾਂ ਵੀ ਉੱਗ ਆਉਣ ਤਾਂ ਮੈਨੂੰ ਪਤਾ ਨਹੀਂ ਲੱਗੇਗਾ। ਭਟਕ ਭਟਕ ਕੇ ਮੇਰੇ ਪੈਰ ਪੱਥਰ ਹੋ ਗਏ, ਪਰ ਜਦੋਂ ਤੇਰੀ ਸੋਚ ਤੁਰ ਕੇ ਮੇਰੇ ਕੋਲ ਆਉਂਦੀ ਹੈ ਉਦੋਂ ਕੋਮਲ ਘਾਹ ਦੀਆਂ ਪੱਤੀਆਂ ਵੀ ਜਾਣੀ ਚੁੱਕਦੀਆਂ ਨੇ। ਜਦੋਂ ਸੂਰਜ ਉਦੇ ਹੁੰਦਾ ਉਸ ਵਿੱਚੋਂ ਮੈਨੂੰ ਤੇਰੀ ਝਲਕ ਦਿਸਦੀ ਹੈ, ਜਦੋਂ ਰਾਤ ਪੈਂਦੀ ਹੈ ਉਦੋਂ ਤੇਰੀ ਵਿੜਕ ਸੁਣਦੀ ਹੈ, ਤਪਦੇ ਦੁਪਹਿਰੇ ਸਿਖਰਾਂ ਵਿੱਚੋਂ ਤੇਰੇ ਮੁੜਕੇ ਦੀ ਸੁਗੰਧ ਆਉਂਦੀ ਹੈ, ਤਿੰਨ ਟਿਮਾਉਂਦੇ ਤਾਰਿਆਂ ਵਿੱਚੋਂ ਆਪਣੇ ਸੁਪਨੇ ਲੁਕਣ ਮਿੱਟੀ ਖੇਡਦੇ ਨੇ, ਜਦੋਂ ਸ਼ਾਮ ਨੂੰ ਪੰਛੀ ਆਪਣੇ ਆਲਣਿਆਂ ਵੱਲ ਪਰਤ ਰਹੇ ਹੁੰਦੇ ਨੇ ਉਦੋਂ ਮੈਂ ਤੇਰੀ ਯਾਦ ਨਾਲ ਲੜਨ ਲੱਗ ਜਾਂਦੀ ਹਾਂ। ਮੈਂ ਤਾਂ ਉਹ ਸੱਪ ਹਾਂ ਜੋ ਆਪਣੀ ਜ਼ਹਿਰ ਆਪੇ ਹੀ ਪੀ ਜਾ ਰਿਹਾ ਹੈ, ਜਦੋਂ ਸਾਰੀ ਜ਼ਹਿਰ ਖਤਮ ਹੋ ਗਈ ਫਿਰ ਮੈਂ ਕਦੇ ਵੀ ਤੇਰੇ ਨਾਲ ਨਹੀਂ ਲੜਾਂਗਾ। ਜ਼ਿੰਦਗੀ ਹੁਣ ਉਸ ਨੁਕਤੇ ਤੇ ਪਹੁੰਚਣੀ ਵਾਲੀ ਹੈ ਜਿੱਥੇ ਬਹੁਤ ਸਭ ਸੁਪਨੇ ਤੇ ਯਾਦਾਂ ਪਿੱਛੇ ਚੱਲ ਜਾਂਦੀਆਂ ਹਨ। ਇਸ ਤੋਂ ਪਹਿਲਾਂ ਕਿ ਸਿਮਰਤੀਆਂ ਚੜ ਜਾਣ ਮੈਂ ਫਿਰ ਪੁੱਛਦੀ ਹਾਂ, ਆਪਾਂ ਕਦੋਂ ਮਿਲੇ ਸੀ? ਕੀ ਤੂੰ ਮੈਨੂੰ ਸੱਚੀ ਮੁੱਚੀ ਮਿਲਿਆ ਸੀ? ਕੀ ਕਿਹਾ? ਜੇ ਨਹੀਂ ਫਿਰ ਤੂੰ ਮੇਰੇ ਕੋਲ ਕਿਉਂ ਹੈ? ਸੁੱਤੇ ਜਾਗਦੇ, ਖਾਂਦੇ ਪੀਂਦੇ, ਰੋਂਦੇ ਹੱਸਦੇ, ਸੋਚਦੇ ਤੂੰ ਮੇਰਾ ਪਿੱਛਾ ਕਿਉਂ ਕਰ ਰਿਹਾ? ਜਿੱਥੇ ਮੈਂ ਪਹੁੰਚ ਗਈ ਹਾਂ ਇਹ ਜਾਣੀ ਪਛਾਣੀ ਥਾਂ ਹੈ, ਭਾਵੇਂ ਇੱਥੇ ਮੈਂ ਪਹਿਲੀ ਵਾਰ ਆਈ ਹਾਂ। ਇਹ ਉਹ ਜਗ੍ਹਾ ਹੈ ਜਿੱਥੇ ਮਨ ਧੋਖਾ ਖਾਣੋਂ ਅਸਮਰਥ ਹੋ ਜਾਂਦੀ ਹੈ। ਇਹ ਤਾਂ ਹੋਰ ਜਗਤ ਹੈ, ਸੁਪਨੇ ਵਰਗਾ ਕੋਈ ਅਸਲੀ ਸੱਚ ਹੈ, ਜਿਵੇਂ ਮੈਂ ਐਨ ਆਪਣੇ ਆਪ ਕੋਲ ਹਾਂ ਤੇ ਤੂੰ ਜੋ ਵੀ ਹੈ ਕੋਈ ਵੀ ਹੋਵੇ ਮੇਰੇ ਕੋਲ ਹੈ। ਹਰ ਜਣੇ ਖਣੇ ਵਿੱਚੋਂ ਕਰੋੜਾਂ ਦੀ ਭੀੜ ਵਿੱਚ ਵੀ ਮੈਨੂੰ ਤੇਰੇ ਹੀ ਨਕਸ਼ ਦਿੱਤੇ ਨੇ, ਸ਼ਾਇਦ ਇਸ ਲਈ ਕਿ ਮੇਰੀ ਰੂਹ ਨਾਲ ਤੇਰੇ ਸੁਪਨਿਆਂ ਦੇ ਨਕਸ਼ ਹੁੰਦੇ ਨੇ। ਯਾਨੀ ਯੁੱਗ ਬੀਤ ਗਿਆ ਜਦੋਂ ਦਾ ਤੂੰ ਲਾਪਤਾ ਹੈ, ਇੱਕ ਵਾਰ ਆ ਕੇ ਗੱਲ ਤਾਂ ਕਰ, ਤੂੰ ਜੋ ਮੇਰੀਆਂ ਸਿਮਰਤੀਆਂ ਦੇ ਜਹਾਨ ਵਿੱਚ ਚੁੱਪ ਦੀ ਆਰਾਮ ਕੁਰਸੀ ਤੇ ਬੈਠਾ ਮੇਰੀ ਉਮਰ ਦੇ ਵਰਕੇ ਪਲਟੀ ਜਾ ਰਿਹਾ ਹੈ, ਕੋਈ ਅਧਿਆਇ ਪੜ੍ਹ ਕੇ ਤਾਂ ਦੇਖ। ਸੋਰਠ ਮਹੱਲਾ ਪਹਿਲਾ ਤੋਂ ਸੋਰਠ ਮਹੱਲਾ ਅਖੀਰ ਤੱਕ ਹਰ ਤੁਕ ਵਿੱਚ ਰਾਗ ਉਦਾਸੀ ਹੀ ਵੱਜ ਰਿਹਾ ਹੈ। ਮੈਂ ਆਪਣੀ ਤਕਦੀਰ ਦੀ ਕਿਤਾਬ ਨੂੰ ਕਈ ਵਾਰ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ, ਉਸਦੇ ਵਰਕੇ ਦਰਗਾਹ ਦੇ ਮੂਹਿਆਂ ਦੇ ਬਾਹਰ ਖਿੰਡੇ ਪਏ ਲੰਘਦੇ ਜਾਂਦੇ ਪੀਰਾਂ ਫਕੀਰਾਂ ਦੇ ਪੈਰਾਂ ਹੇਠ ਮਸਲੇ ਜਾ ਰਹੇ ਨੇ। ਮੈਂ ਤਾਂ ਆਪਣੀ ਸੋਚ ਦੇ ਥੱਕੇ ਖੰਭਾਂ ਨਾਲ ਅਸਮਾਨ ਤੋਂ ਪਾਰ ਖਿਲਾ ਵਿੱਚ ਹਲ ਚਲਾਵਾਂਗੀ, ਬਿਨਾਂ ਉਮੀਦ ਦੇ ਬੀਜ ਬੋਏ ਸਭ ਕੁਝ ਪਿੱਛੇ ਛੱਡ ਜਾਵਾਂਗੀ। ਕੋਈ ਹੋਰ ਮੇਰੇ ਵਰਗਾ ਆਵੇਗਾ ਉਸਨੂੰ ਹਲ ਨਹੀਂ ਚਲਾਉਣਾ ਪਵੇਗਾ, ਉਹ ਕੁਝ ਬੀਜੇਗਾ ਸ਼ਾਇਦ ਕੁਝ ਤਾਜ਼ਾ ਉੱਗੇਗਾ, ਅਗਲੀ ਪੀੜ੍ਹੀ ਸਾਡੇ ਨਾਲੋਂ ਖੁਸ਼ਕਿਸਮਤ ਹੋਵੇਗੀ, ਉਹਨਾਂ ਨੂੰ ਕੁਝ ਵੀ ਢਾਉਣਾ ਨਹੀਂ ਪਏਗਾ। ਸਭ ਗਲਤ ਫਲਤ ਢਾਉਂਦਿਆਂ ਮੇਰੀ ਕੂਕ ਨਿਕਲ ਗਈ, ਉਹ ਅਸਮਾਨ ਤੋਂ ਪਤਾਲ ਨੂੰ ਛੂੰਦੀ ਧੁਰ ਦਰਗਾਹ ਨਾਲ ਜਾ ਟਕਰਾਈ, ਜਿਸ ਨਾਲ ਕੰਧ ਵਿੱਚ ਪਾੜ ਪੈ ਗਿਆ। ਉਦੋਂ ਦੇ ਦੇਵਤੇ, ਪੀਰ, ਫਕੀਰ, ਸਾਧੂ, ਸੰਤ, ਮਹੰਤ ਨਿਰਮਾਣ ਦੀ ਰੱਸੀ ਤੇ ਤੁਰਦੇ ਦਰਗਾਹ ਵਿੱਚ ਸਮਗਲ ਹੋ ਰਹੇ ਨੇ, ਤੇ ਮੈਂ ਕੱਸੀ ਹੋਈ ਰੱਸੀ ਤੇ ਕਦੇ ਤੁਰਦੀ ਕਦੇ ਦੌੜਦੀ ਆਪਣੇ ਭਾਰ ਨੂੰ ਸੰਤੁਲ ਕਰਦੀ ਹੋਈ ਉਮਰ ਦੇ ਦੂਜੇ ਕਿਨਾਰੇ ਵੱਲ ਪਹੁੰਚ ਰਹੀ ਹਾਂ। ਮੈਂ ਤਾਂ ਪੂਰਤ ਤੇ ਭਵਿੱਖ ਵਿਚਲੀ ਅਣਹੋਣੀ ਕਥਾ ਦਾ ਬਿਆਨ ਹਾਂ, ਮੈਂ ਤਾਂ ਕੱਸੀ ਹੋਈ ਰੱਸੀ ਤੇ ਤੁਰਦਾ ਸਾਡੀ ਪੀੜ੍ਹੀ ਦਾ ਹੁਣਿੰਦਾ ਵਰਤਮਾਨ ਹਾਂ।